मैं थोड़ा हरजाप तो हरेक मंडे 7 बजे तुसी तो मैं आपस में गल्लां करांगे साडी कम्यूनिटी दियां, साडे बच्चों दियां, साडे बाहर रहंदे NRIयां दियां, साडे देश दियां, तो जो अजकल दे इशू हैगे सानू अफेक्ट करदे उन्हां दियां। So let's talk with Harjap. सारिਆਂ ਨੂੰ ਇੱਕ ਵਾਰੀ ਸਵਾਗਤ ਹੈ। ਵੈਲਕਮ ਟੂ ਲਾਸਟ ਬਿਟ ਆਫ ਦ ਸ਼ੋ। ਗੱਲ ਸਾਡੀ ਹੋ ਰਹੀ ਵਿਆਹਾਂ ਦੀ ਕਿ ਅੱਜ ਕੱਲ੍ਹ ਦੇ ਬੱਚੇ ਲੇਟ ਕਿਉਂ ਵਿਆਹ ਕਰ ਰਹੇ ਆ, ਕੀ ਸਿਸਟਮ ਵਿੱਚ ਫਲੋਜ਼ ਆ ਜਾਂ ਉਹਨਾਂ ਦੀ ਐਕਸਪੈਕਟੈਂਸੀ ਹਾਈ ਹੋ ਗਈ, ਉਹ ਜਸਟ ਵਾਟ ਇਜ਼ ਦ ਸਿਸਟਮ। ਸਾਡੇ ਵਿੱਚ ਗਲਤੀ ਹੈ, ਇਜ਼ ਇਟ ਪੇਰੈਂਟਸ ਐਟ ਫਾਲਟ? ਅਸੀਂ ਜ਼ਿਆਦਾ ਇਹਨਾਂ ਨੂੰ ਢਿੱਲ ਦਿੱਤੀ ਹੋਈ ਜਾਂ ਨਹੀਂ? ਜੇ ਤੁਸੀਂ ਆਪਣੇ ਡੈਡੀ ਨੂੰ ਕਹਿੰਦੇ ਉਸ ਵੇਲੇ ਕਿ ਅਸੀਂ ਤਾਂ ਜੀ 35 ਸਾਲਾਂ ਤੱਕ ਵਿਆਹ ਨਹੀਂ ਕਰਨਾ, ਤਾਂ ਮੇਰਾ ਖਿਆਲ ਤੇ ਉਹ ਪੀਲਵਾਵੇ ਨਾਲ ਹੀ ਬੰਨ੍ਹ ਦੇਣਾ ਸੀ ਸਿੱਧਾ ਹੀ। तो फिर दे तेरी दी जिथे पैंदी है पैण दे पैणी सी। तुसी 35 साल तुसी 35 मिनटां च तैयार हो जाना सी ब्याह करन लई। कि इत्थे ज़्यादा बच्चे फायदा उठाउंदे इस गल दा। Do you reckon it's a lack of discipline, or maybe just too much freedom, or lack of understanding of the parent situation, or just being selfish, or the music videos or the images now that the Punjabis have? You know, in them days back 10 years ago, the music videos weren't there. We never saw the image of what people is now. It's all flash cars and this, and we want an educated person. Are we looking for too many boxes to tick? That's the key. चलो हुण असीं जाने अपने कॉल वाल देखदे कौन है लाइन ते। हेलो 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 जी। हेलो सत श्री अकाल जी। हाँ जी हाँ जी भैन जी। मैं दसना चाहनी हाँ भी साडी जेड़े इंडियन च चैलेंज बहुत है कि आ जेड़े इन लॉस हुंदे ना, हाँ जी, ओह नौहां नूं चंगी तरह नहीं करदे। हाँ, ਤੇ ਇਸ ਕਰਕੇ ਬਹੁਤ ਡਿਵੋਰਸ ਵਗੈਰਾ ਵੀ ਹੁੰਦੇ ਆ। ਅੱਛਾ, ਇਹਦੇ ਵਿੱਚ ਜੋ ਵਿਆਹ ਆ ਜੋ ਕਰ ਰਹੇ ਆ ਲੋਕ, ਇਹਦੇ ਬੱਚੇ ਲੇਟ ਕਿਉਂ ਕਰ ਰਹੇ ਫਿਰ ਵਿਆਹ ਫਿਰ ਉਹ ਫਿਰ ਡਰਦੇ ਆ ਵੀ ਸਾਨੂੰ ਗਾਹਾਂ ਇਨ-ਲॉज ਕਿੱਦਾਂ ਦੇ ਮਿਲਣਗੇ। ਮੁੰਡਾ ਵੀ ਡਰਦਾ, ਕੁੜੀ ਵੀ ਡਰਦੀ ਆ, ਕਿਉਂਕਿ ਅੱਜ ਕੱਲ ਝੂਠ ਜ਼ਿਆਦਾ ਬੋਲਦੇ ਆ ਤੇ ਸੱਚ ਕੋਈ ਕੋਈ ਦੱਸਦਾ ਆ। ਕਿਉਂਕਿ ਮੁੰਡੇ ਕੁੜੀਆਂ ਨੇ ਬਾਹਰ ਰੱਖੇ ਵੀ ਹੁੰਦੇ ਆ ਤੇ ਜਦੋਂ ਵਿਆਹ ਕਰਨਾ ਹੁੰਦਾ ਆ ਉਹ ਉਹਨਾਂ ਦਾ ਬਾਅਦ ਚੋਂ ਪਤਾ ਲੱਗਦਾ ਜਦੋਂ ਵਿਆਹ ਹੋ ਜਾਂਦਾ, ਫਿਰ ਤਦ ਹੀ ਡਿਵੋਰਸ ਹੋ ਜਾਂਦੇ ਆ ਛੇਤੀ। ਨਹੀਂ, ਅੱਜ ਕੱਲ ਜੇ ਰੱਖੇ ਹੁੰਦੇ, ਮੈਂ ਕਹਿੰਦਾ ਅੱਜ ਕੱਲ ਤਾਂ ਭਾਗਾਂ ਵਾਲਾ ਮਾਪੇ ਚਾਹੁੰਦਾ ਆ ਕਿ ਰੱਖੇ ਹੋਵੇ ਪੁੱਤ ਤੇ ਸਾਡੇ ਹੱਡ ਛੁੱਟਣ, ਤੂੰ ਹਾਂ ਤਾਂ ਕਰ। ਅੱਜ ਕੱਲ ਤਾਂ ਕੰਮ ਵੀ ਨਹੀਂ ਹੁੰਦਾ, ਰੱਖਦੇ ਵੀ ਨਹੀਂ। ਉਹ ਪਤਾ ਕਿ ਮਾਂ ਬਾਪ ਨੂੰ ਨਹੀਂ ਦੱਸਦੇ, ਕਿਉਂਕਿ ਮੈਂ ਆਪਣੀ ਅੱਖੀ ਦੇਖਿਆ ਕਿ ਕਿਸੇ ਨੇ ਰੱਖਿਆ ਹੈ ਤੇ ਉਹਨੇ ਜਿੱਦਾਂ ਵਿਆਹ ਕਰਾ ਲਿਆ ਤੇ ਬਾਹਰ ਹੋਰ ਨਹੀਂ। ਉਹ ਵਿਆਹ ਇੰਡੀਆ ਦੀ ਕੁੜੀ ਨਾਲ ਕਰਾਇਆ ਜਾਂ ਇੱਥੇ ਦੀ ਕੁੜੀ ਨਾਲ ਕਰਾਇਆ? ਨਹੀਂ, ਇੱਥੇ ਦੇ ਵੀ ਕਰਦੇ ਆ, ਇੰਡੀਆ ਦੇ ਵੀ ਕਰਦੇ, ਪਰ ਜ਼ਿਆਦਾ ਅੱਜ ਕੱਲ ਇੱਥੇ ਦੇ ਜ਼ਿਆਦਾ ਕਰਨ ਲੱਗ ਪਏ ਆ। ਪਰ ਇਹ ਤਾਂ ਦੋਨੋਂ ਪਾਸੇ ਵੀ ਹੋ ਸਕਦੇ ਨਾ। ਇੰਡੀਆ ਤੋਂ ਵੀ ਜਿਹੜੀ ਕੁੜੀਆਂ ਆਉਂਦੀਆਂ ਕਈ, ਉਹਨਾਂ ਨੇ ਵੀ ਫਰੈਂਡ ਰੱਖੇ ਹੁੰਦੇ ਆ। ਜਿਹੜੇ ਮੈਂ ਦੇਖਿਆ ਜਿਹੜੇ ਇੱਥੇ ਦੀ ਕੁੜੀ ਬੋਰਨ ਹੈ ਤੇ ਇੱਥੇ ਦਾ ਮੁੰਡਾ, ਉਹਨਾਂ ਨੇ ਵਿਆਹ ਕਰਾਇਆ ਤੇ ਉਹਨਾਂ ਦੇ ਡਿਵੋਰਸ ਹੋਇਆ। ਹਾਂ, ਨਹੀਂ ਕਈਆਂ ਦੇ ਹੁੰਦੇ ਆ, ਪਰ ਇਦਾਂ ਇੰਡੀਆ ਵਾਲਿਆਂ ਦਾ ਵੀ ਪਰ ਇੰਡੀਆ ਵਾਲੇ ਨਾਲ ਵੀ ਹੁੰਦਾ ਹੀ ਆ। ਹਾਂਜੀ, ਕਿਉਂਕਿ ਉਹ ਕਈ ਇਨ-ਲॉज ਟ੍ਰੀਟ ਨਹੀਂ ਕਰਦੀਆਂ ਨੋਹਾਂ ਨੂੰ ਚੱਜ ਨਾਲ। ਚਲੋ ਭੈਣ ਜੀ, ਮੇਰੇ ਕੋ ਆਪਣਾ ਓਨ ਐਕਸਪੀਰੀਅੰਸ ਹੈਗਾ, ਕਿਉਂਕਿ ਮੇਰੀ ਸੱਸ ਨੇ ਮੇਰੇ ਨਾਲ ਬਹੁਤ ਜੈਲਸ ਕੀਤੀ ਆ, ਮੈਨੂੰ ਨਹੀਂ ਟ੍ਰੀਟ ਕੀਤਾ ਪ੍ਰੋਪਰਲੀ। ਤੇ ਚਲੋ ਓਕੇ, ਥੈਂਕ ਯੂ ਭੈਣ ਜੀ, ਥੈਂਕ ਯੂ ਤੁਹਾਡੇ ਵਿਚਾਰ ਦਾ ਕਿ ਤੁਸੀਂ ਕਾਲ ਕੀਤਾ। ਆਈ ਡੋਂਟ ਥਿੰਕ ਕਿ ਤੁਸੀਂ ਇੱਕ ਦੂਜੇ ਨੂੰ ਏਦਾਂ ਦੋਸ਼ ਦੇ ਸਕਦੇ ਜੀ ਕਿ ਸੱਸਾਂ ਖਰਾਬ ਆ ਜਾਂ ਨੌਹਾਂ ਖਰਾਬ ਆ। ਪਹਿਲਾਂ ਤਾਂ ਭਾਗਾਂ ਵਾਲੀ ਅੱਜ ਸੱਸ ਆ ਜਿਹੜੀ ਨੌਹ ਨਾਲ ਰਹਿੰਦੀ ਆ, ਖਾਸ ਤੌਰ ਜਿਹੜੀ ਇੱਥੇ ਦੀ ਕੁੜੀਆਂ ਦੇ ਉਹਨਾਂ ਸਟੇ ਵਿਦ देयर in-laws. Some of them do, some of them don't, but you can't say really that, oh friend, I'll tell you what, I think if you had a boyfriend or a girlfriend and they're within the same, they're Punjabi and you know they've ticked all the boxes or you like them, I think your mum and dad would be happy nowadays. ਇੱਦਾਂ ਦਾ ਸਿਚੁਏਸ਼ਨ ਆ ਗਿਆ। ਮੇਰਾ ਖਿਆਲ ਤਾਂ ਮਾਪੇ ਤਾਂ ਖੁਸ਼ ਹੋਣਗੇ ਜੇ ਤੁਸੀਂ ਕਹੋਗੇ ਕਿ ਡੈਡ ਅਸੀਂ ਕੁੜੀ ਲੱਭੀ ਹੋਆ ਤੇ ਉਹ ਫਰਜ਼ ਕਰੋ ਜੱਟਾਂ ਦੀ ਕੁੜੀ ਆ ਐਂਡ ਅਸੀਂ ਜੱਟਾਂ ਦੇ ਮੁੰਡੇ, ਮੈਂ ਯੂਨੀਵਰਸਿਟੀ ਲੱਭੀ, ਬਹੁਤ ਵਧੀਆ, ਉਹਨਾਂ ਦੇ ਮਾਪੇ ਵੀ ਵਧੀਆ। ਮੈਂ ਤਾਂ ਕਹਿੰਦਾ ਮਾਪੇ ਦਾ ਹੱਥ ਜੋੜੂਗੇ ਕਿ ਪੁੱਤ ਸ਼ੁਕਰ ਆ। ਅੱਜ ਕੱਲ੍ਹ ਤਾਂ ਆਹ ਸਿਚੁਏਸ਼ਨ ਵੀ ਨਹੀਂ ਹੁੰਦਾ ਕਿ ਅੱਜ ਤਾਂ ਇਹੀ ਹੁੰਦਾ ਕਿ ਜਾਂ ਤਾਂ ਫਿਰ ਇਹ ਜਾਣ ਬੁੱਝ ਕੇ ਕਰਦੇ ਹੋਣਿਆਂ ਨੇ, ਆਰ ਦੇ ਡੂਇੰਗ ਇਟ ਔਨ ਪਰਪਸ, ਕਿ ਇਹਨਾਂ ਨੇ ਸੱਚੀ ਫਰੈਂਡ ਰੱਖੇ ਹੋ ਬਾਹਰ, ਇਹ ਸਿਰਫ ਸਾਡੇ ਅੱਖਾਂ 'ਚ ਧੂਲ ਚੌਂਕਣ ਲਈ ਕਿ ਜੀ ਇਹ ਸਾਨੂੰ 20-25 ਮੁੰਡੇ ਦਿਖਾਲ ਕੇ ਜਾਂ ਕੁੜੀਆਂ ਦਿਖਾਲ ਕੇ ਆਪੇ ਹੀ ਬੱਸ ਕਰ ਜੂਗੇ, ਹੰਭ ਜੂਗੇ ਇਹ। I don't know what the situation, maybe someone can tell us. ਚਲੋ ਹੁਣ ਅਸੀਂ ਆਪਣੇ ਅਗਲੇ ਕਾਲ ਵੱਲ ਜਾਂਦੇ ਹਾਂ। ਹੈਲੋ ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਈ ਤੁਸੀਂ ਦੱਸੋ ਅੱਜ ਦੇ ਟੌਪਿਕ ਬਾਰੇ ਕੀ ਹੈ? ਜੀ ਬਸ ਮੈਂ ਪਹਿਲੀ ਵਾਰੀ ਫੋਨ ਕੀਤਾ, ਮੈਂ ਤੇ ਕੀਤਾ ਨਹੀਂ, ਤੁਹਾਡੇ ਨਾਲ ਗੱਲ ਨਹੀਂ ਹੋਈ ਕਦੇ। ਕੋਈ ਗੱਲ ਨਹੀਂ, ਕਰੋ ਜੀ। ਹਾਂਜੀ ਹਾਂਜੀ ਮੈਂ ਵੀ ਆਪਣੀ ਸਟੋਰੀ ਦੱਸਣੀ ਸੀ ਮਾੜੀ ਜੀ, ਮੈਂ ਕਿਹਾ ਦੱਸ ਦਈਏ, ਦੱਸੋ ਪਰ ਮੇਰਾ ਥੋੜਾ ਜਿਹਾ ਮਜ਼ਾਕ ਹੀ ਆ। ਨਹੀਂ ਕਰੋ ਯਾਰ, ਮੈਂ ਤਾਂ ਆਪ ਮਜ਼ਾਕੀ ਹਾਂ। ਦੱਸੋ ਸੀਗਾ ਮੈਂ ਜਿਹੜਾ ਆਪਣੀ ਵਾਈਫ ਦੇ ਉਹਦੇ 21ਵਾਂ ਜਨਮ ਦਿਨ ਸੀਗਾ, ਹਾਂ, ਤੇ ਉਹਦੇ ਬਰਥਡੇ ਦੀ ਕਰਨ ਗਿਆ ਸੀ ਮੈਂ, ਫੋਟੋ ਤੇ ਵੀਡੀਓ ਕਰਨ। ਅੱਛਾ ਤੇ ਮੇਰੇ ਫਾਦਰ ਇਨ ਲੋ ਉੱਥੇ ਕਰ ਲਿਆ, ਹਾਂ, ਕਹਿੰਦੇ ਰਿਸ਼ਤੇਦਾਰ ਨੇ ਮਿਲਾਤਾ, ਕਹਿੰਦੇ ਚਲੋ ਜੀ ਮੁੰਡਾ ਪਸੰਦ ਆ, ਚਲੋ ਫਿਰ ਚਲੋ ਜੀ। ਘਰ ਪਤਾ ਵੀ ਨਹੀਂ ਸੀਗਾ, ਨਹੀਂ ਫਿਲਮ ਬਣਾਉਣ ਗਏ ਸੀ ਉੱਥੇ ਸ਼ਗਨ ਪਾਤਾ। ਬੱਲੇ, ਮੈਂ ਘਰ ਗਿਆ ਦੱਸਿਆ ਭਾਈ ਭਾਜੀ ਮੰਗ ਹੋ ਗਿਆ, ਮੇਰੇ ਕਜ਼ਨ ਨਾਲ ਸੀਗਾ। ਸ਼ੇਰ ਤੇਰਾ ਤਾਂ ਬੜਾ ਸੂਤ ਲੱਗਾ। ਉਹੀ ਗੁਰਦੁਆਰੇ ਗਏ ਸੀਗੇ, ਪ੍ਰਸ਼ਾਦ ਲੈ ਘਰ ਨੂੰ ਆ ਗਏ। ਆ ਤਾਂ ਬਹੁਤ ਵਧੀਆ, ਇਹ ਤਾਂ ਘਰ ਦੇ ਆਲਾ ਦੇਖਣ ਸਾਡੇ ਇੱਕ ਹੋਰ ਪ੍ਰੋਬਲਮ ਸੀ ਨਾ, ਕਿਉਂਕਿ ਉਹ ਜ਼ਿਮੀਂਦਾਰ ਵਾਲਾ ਚੱਕਰ ਪੈ ਗਿਆ ਨਾ। ਅੱਛਾ ਠੀਕ ਆ। ਫਿਰ ਉਹ ਕਹਿੰਦੇ ਜੀ ਮੁੰਡਾ ਜ਼ਿਮੀਂਦਾਰ ਆ, ਕੁੜੀ ਇੱਧਰ ਰਾਮਗੜੀਆਂ ਦੀ ਆ, ਉਹ ਬੜਾ ਚੱਕਰ ਸਿੱਧਾ ਕੀਤਾ। ਹਾਂ ਫਿਰ ਗੁਰਦੁਆਰੇ ਹੋਇਆ ਸੀਗਾ, ਰੱਬ ਦੀ ਦੇਣ ਸੀਗੀ। ਚਲੋ ਵਧੀਆ, ਸਭ ਕੁਝ ਠੀਕ ਠਾਕ ਹੋ ਗਿਆ। ਚਲੋ ਫਿਰ ਜੱਟ ਨੰਬਰ ਲੈ ਤਾਂ ਮੈਨੂੰ ਆਪਣੇ ਚੇਤਾ ਆ ਗਿਆ, ਮੈਂ ਕਿਹਾ ਮੈਂ ਵੀ ਮਾੜੀ ਜੀ ਗੱਲ ਕਰਾਂ, ਦੱਸਾਂ ਭਾਜੀ ਨੂੰ। ਬਹੁਤ ਤੇਰਾ ਤਾਂ ਕੰਮ ਬਹੁਤ ਵਧੀਆ ਯਾਰ, ਏਦਾਂ ਹੀ ਸੂਤ ਕਰਾਵੇ ਰੱਬ, ਦੇਖ ਲੈ ਜਿੱਤ ਦਇਆ ਕਰ ਰਹੀ ਹੁੰਦੀ ਰੱਬ ਨੇ। ਦੇਖੋ ਹੈ ਫਿਲਮ ਬਣਾਉਣ ਗਏ ਤੇ ਤੇਰਾ ਸੂਤ ਸਹੀ ਗੱਲ ਆ, ਪਤਾ ਨਹੀਂ ਫਿਲਮ ਕਿਸੇ ਦੀ ਬਣਾਉਣ ਗਿਆ, ਆਰਡਰ ਤੈਨੂੰ ਆਪਣਾ ਦੇਣਾ ਪਿਆ ਬਾਅਦ ਚ। ਚਲੋ ਬਹੁਤ ਵਧੀਆ ਗੱਲ, ਉਹੀ 21ਵਾਂ ਜਨਮ ਸੀਗਾ, ਮੈਂ ਤਾਂ ਤੇਰਾ ਤਾਂ ਬਹੁਤ ਵਧੀਆ ਸੂਤ ਲੱਗਾ ਯਾਰ, ਰੱਬ ਏਦਾਂ ਹੀ ਸੂਤ ਕਰਾਵੇ ਸਾਰਿਆਂ ਦਾ। ਕੰਪਿਊਟਰ ਠੀਕ ਕਰ ਦਿੰਦੇ ਸੀਗੇ। ਹੁਣ ਦੇਖੀ ਕੱਲ ਨੂੰ ਹੁਣ ਸਾਰੇ ਮੁੰਡਿਆਂ ਨੇ ਕੈਮਰਾਮੈਨ ਬਣ ਕੇ ਸ਼ੁਰੂ ਕਰ ਦਿੱਤਾ। ਧੁਰ ਹੋ ਗਿਆ ਸਾਰਾ ਕੁਝ। ਚਲੋ ਭਾਈ ਥੈਂਕ ਯੂ ਤੇਰਾ, ਬਹੁਤ ਵਧੀਆ ਗੱਲ ਸੁਣਾਈ, ਬਹੁਤ ਵਧੀਆ ਤੁਸੀਂ ਗੱਲ ਸੁਣਾਈ ਆਪਣੀ, ਬਹੁਤ ਥੈਂਕ ਯੂ ਤੁਹਾਡਾ ਬਹੁਤ। ਇਹ ਚਲੋ ਕਹਿੰਦੇ ਰੱਬ ਵੱਲੋਂ ਹੀ ਸੂਤ ਜਿੱਦਾਂ ਤੁਹਾਡਾ ਹੋਣਾ ਹੁੰਦਾ, ਉਹੀ ਤੇ ਗੱਲ ਸੀ। ਹਾਂਜੀ ਬਹੁਤ ਵਧੀਆ। ਚਲੋ ਥੈਂਕ ਯੂ ਭਾਈ, ਥੈਂਕਸ ਲੋ। ਤੇ ਹੌਲੇ ਸੀ ਆਪਣੇ, ਸਤਿ ਸ਼੍ਰੀ ਅਕਾਲ ਜੀ, ਹੌਲੇ ਸੀ ਆਪਣੇ ਅਗਲੇ ਕੋਲ। ਜੇ ਤੇ ਰੱਬ ਦੀ ਦਇਆ ਹੋਣੀ ਹੁੰਦੀ, ਦੇਖੋ ਕਿੱਦਾਂ ਸੂਤ ਲੱਗਦਾ। ਇੱਕ ਹੋਰ ਲੜਕੀ ਨੇ ਵੀ ਫੋਨ ਕੀਤਾ ਸੀ, ਕਹਿੰਦੀ ਪਹਿਲਾ ਮੁੰਡਾ ਜਦੋਂ ਦੇਖਿਆ ਮੈਨੂੰ ਪਸੰਦ ਆ ਗਿਆ, ਸਾਡੀ ਗੱਲ ਬਣ ਗਈ ਆਪਸ ਵਿੱਚ, ਐਂਡ ਦੇ ਹੈਪੀ। ਐਂਡ ਸੋ ਮੇਬੀ ਇਜ਼ ਥੋੜ੍ਹਾ ਜਿਹਾ ਜਿੱਦਾਂ ਹੁਣ ਆਪਣੇ ਬੰਦੇ ਨੇ ਕਹਿੰਦੇ ਨਹੀਂ ਇਹ ਸੰਜੋਗਾਂ ਦਾ ਗੱਲ ਆ। ਦੇਖੋ ਜੀ ਇਹ ਸੰਜੋਗ ਪਤਾ ਨਹੀਂ ਕਦੇ ਕੀ ਹੁੰਦੇ ਤੇ ਕਦੋਂ ਖੁੱਲ੍ਹਣੇ ਹੁੰਦੇ ਇਹ, ਕਿ ਹੁਣ ਜਿਨ੍ਹਾਂ ਨੇ ਹੁਣ 100 ਮੁੰਡਾ ਰਿਜੈਕਟ ਕੀਤਾ ਉਹਨਾਂ ਦੇ ਸੰਜੋਗ ਹੀ ਨਾ ਖੁੱਲ੍ਹੇ ਹੋਊਗੇ ਹਾਲੇ ਤੱਕ। ਸੰਜੋਗ ਤਾਂ ਮੇਰਾ ਖਿਆਲ ਖੁੱਲ੍ਹੇ ਹੈ, ਕਦੇ ਤੁਹਾਨੂੰ ਆਪ ਵੀ ਕੰਪਰੋਮਾਈਜ਼ ਕਰਨਾ ਪੈਂਦਾ ਇਹਦੇ ਵਿੱਚ। ਆਮ ਜਸਟ I saw a lot of girls, ਮੈਨੂੰ ਚੇਤਾ ਕਿ ਕਈ ਹੁਣ ਅਸੀਂ ਵਿਚੋਲੇ ਸਿਸਟਮ ਥਰੂ ਜਾਂਦੇ ਸੀਗੇ, ਤੇ ਕਈ ਵਾਰੀ ਤਾਂ ਵਿਚੋਲਾ ਹੀ ਸ਼ੁਕਲੀ ਕਰ ਦਿੰਦਾ ਹੁੰਦਾ ਸੀਗਾ। ਅਸੀਂ ਇੱਕ ਵਾਰੀ ਕੁੜੀ ਦੇਖਣ ਗਏ, ਰਾਹ 'ਚ ਹੋ ਗਏ ਲੇਟ ਅਸੀਂ, ਤੇ ਉੱਧਰ ਸੀ ਲੈਚਵਰਥ ਵੱਲ ਮੇਰਾ ਖਿਆਲ, ਰਾਹ 'ਚ ਹੋ ਗਏ ਲੇਟ, ਗੱਡੀ 'ਚੋਂ ਨਿਕਲੇ ਹੀ ਤੇ ਉੱਧਰ ਵਿੰਡੋ ਖੁੱਲੇ ਤੇ ਵਿਚੋਲੀ ਆਪਸ ਵਿੱਚ ਗੱਲ ਕਰਨ ਕਿ ਜੀ ਉਹਨਾਂ ਨੂੰ ਫੋਨ ਕਰਕੇ ਪੁੱਛੋ ਕਿੱਥੇ ਗਏ, ਕਿੱਥੇ ਰਹਿ ਗਏ। ਉਹ ਬੰਦਾ ਅੱਕਿਆ ਸੀ ਯਾਰ, ਵਿਚੋਲੇ ਵੀ ਹੁਣ ਕੀ ਕਰਨ, ਉਹ ਅੱਕਿਆ ਸੀ। ਕਹਿੰਦਾ ਮੈਨੂੰ ਕੀ ਪਤਾ, ਨਾਲੇ ਭੈਣ ਦੀ ਗਾਲ ਕੱਢੀ, ਕਹਿੰਦਾ ਮੈਨੂੰ ਕੀ ਪਤਾ ਕਿੱਥੇ ਚਲ ਗਏ। ਉਹ ਉਸੇ ਵੇਲੇ ਡੋਰ ਕੀਤੀ, ਉਸੇ ਵੇਲੇ ਡੋਰ ਖੋਲੀ, ਉਹ ਸਾਡੇ ਵੱਲ ਦੇਖੇ, ਅਸੀਂ ਵੱਲ ਦੇਖੇ। ਮੈਂ ਕਿਹਾ ਹੱਥ ਚੰਗਾ ਸਵਾਗਤ ਹੋਇਆ। ਵਿਚੋਲੇ ਵੀ ਔਖੇ ਹੋ ਜਾਂਦੇ ਆ ਕਿ ਇਹਦੇ ਵਿੱਚ ਕਿ ਜੀ ਲੋਕਾਂ ਦੇ ਜਾਓ ਜੀ, ਪਹਿਲਾਂ ਕੁੜੀ ਮੁੰਡੇ ਨੂੰ ਦਿਖਾ ਲਓ, ਤੇ ਉਹ ਐਵੇਂ ਵਿਆਹ ਕਿਸੇ ਦਾ ਹੁੰਦਾ, ਐਵੇਂ ਵਿੱਚ ਹੁਣ ਬੰਦਾ ਫਸੇ, ਫਿਜ਼ਿਕਸ ਜਿਹੜੇ ਚੜ੍ਹਨੀ ਗੱਲ ਦੀ ਨਹੀਂ, ਹੁਣ ਵਿਚਾਰੇ ਔਖੇ ਆ। ਮੇਰਾ ਖਿਆਲ ਵਿਚੋਲੇ ਥੋੜ੍ਹੇ ਉਹਦਾ ਡਾਊਨ ਵੀ ਹੋ ਗਏ, ਕੁਆਇਟ ਫਿਊ ਲੈਸ ਨੰਬਰਸ ਆਫ ਵਿਚੋਲੇ ਨਾਊਅਡੇਜ਼। ਅੱਜ ਕੱਲ੍ਹ ਮੇਰਾ ਖਿਆਲ ਵਿਚੋਲੇ ਦੀ ਬਹੁਤ ਘੱਟ ਹੀ ਲੋੜ ਪੈਂਦੀ ਆ। ਅੱਜ ਕੱਲ੍ਹ ਤਾਂ ਇਹ ਵੀ ਹੁੰਦਾ, ਮੈਂ ਦੇਖਿਆ ਮੁੰਡੇ ਕੁੜੀ ਆਪਸ ਵਿੱਚ ਗੱਲ ਕਰ ਲੈਂਦੇ ਆ, ਫਿਰ ਬਾਅਦ 'ਚ ਵਿਚੋਲਾ ਲੱਭਣਾ ਪੈਂਦਾ ਕਿ ਜੀ ਵਿਚੋਲਾ ਲੱਭੀਏ ਕਿ ਕਿਹਨੂੰ ਹੁਣ ਸ਼ਿੰਦੋ ਆਂਟੀ ਨੂੰ ਕਹਿੰਦੇ ਆ ਜਾਂ ਅਮਿੰਦੋ ਆਂਟੀ ਨੂੰ ਕਹਿੰਦੇ ਆ ਕਿ ਜੀ ਹੁਣ ਤੂੰ ਕਹਿੰਦੀ ਆਂਟੀ ਕਿ ਤੂੰ ਸਾਨੂੰ ਬੁਲਾਇਆ, ਮੇਰੇ ਨਾਲੇ ਲੱਗ ਜੂਗਾ, ਸਾਡਾ ਜਿਹੜਾ ਬਨੌਟੀ ਕੰਮ ਉਹ ਵੀ ਸਹੀ ਹੋ ਜੂਗਾ। ਤੇ ਅੱਜ ਕੱਲ੍ਹ ਤਾਂ ਆਹ ਜ਼ਮਾਨਾ ਆ, ਅੱਗੇ ਵਿਚੋਲੇ ਭਾਲਦੇ ਸੀ ਮੁੰਡੇ ਕੁੜੀਆਂ ਨੂੰ, ਅੱਜ ਕੱਲ੍ਹ ਮੁੰਡੇ ਕੁੜੀਆਂ ਵਿਚੋਲੇ ਭਾਲਦੇ ਆ ਕਿ ਜੀ ਸਾਡੀ ਗੱਲ ਹੋ ਗਈ, ਹੁਣ ਵਿਚੋਲਾ ਕਿਹੜਾ ਲੱਭੀਏ। ਤੇ ਹੁਣ ਲੋਕਾਂ ਨੂੰ ਦੱਸਣਾ ਥੋੜ੍ਹੀ ਹੈ ਕਿ ਅਸੀਂ ਆਪਸ ਵਿੱਚ ਕਰਾਇਆ ਜਾਂ ਨਹੀਂ। But I don't think nowadays there's much shame in it. It used to be a bit of a heated subject, but ਹੁਣ ਤਾਂ ਅੱਜ ਕੱਲ੍ਹ ਸਾਰਾ ਠੀਕ ਹੀ ਹੈ। ਚਲੋ ਹੁਣ ਅਖੀਰਲੀ ਕਾਲ ਵੱਲ ਜਾਂਦੇ ਆ, ਦੇਖਦੇ ਕੌਣ ਆ ਲਾਈਨ ਤੇ। ਹੈਲੋ Hello, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ। Buddy, I basically, the reason I rang is to give you a couple of prime examples. Go for it. Go on. Of, well, first of all, there's my friend who's about 6-7 years older than me. Yeah. And she's like in her 30s now, and she's been looking to get married to someone since she was 20.
So, since her early 20s. so she spent like 10 years looking for someone? Yeah, over 10 years. How many people has she seen, you reckon? Sorry? How many people has she seen? Do you reckon? Oh, I couldn't tell you. Yeah? About Yeah, over lockdown 50? basically, yeah. Yeah. And she wanted everything. You know, he had to have a bug, he had to be the right class, he had to have a shaven body. Yeah. Yeah, he had to have everything. He had the education, the job, you know, the house, everything. Yeah. If there was one thing, one gummy, just one thing she would reject him. that wasn't there, Yeah. one little hair out of place, that would be a no-no. Really? I mean, that really happens nowadays? Sorry? Does that really happen nowadays? That's not Yes, definitely. So what's the situation now? No, I don't think it's the guys, it's the girls. They are so fussy. No wonder guys are running to India to look for girls. Really? Do you think the girls are too fussy nowadays? Oh, definitely. So why can't they just compromise? Like, why can't they say, right, okay, if he's 90% or 80% is good enough? Why can't they say that? Because it's just not good enough. In their eyes, it's just not good enough. Yeah, but when they're 35, then boys who are 30 are going to think they're not good enough. Exactly. Because you know how our parents say, yeah, buddiya de naal vyah karna hai. Yeah, that's right. It's exactly right, isn't it? Exactly. Yeah. So now, right, she's married now, bless her. Yeah. But they're like in their 30s, but they've only been married for less than a year. Yeah. Now the parents are going on about how they should have a kid now. Yeah. But you know what it is, like, you're newly married, you just want to go out. You want to spend time with with your husband and wife and each other, Exactly. Now they're under pressure to have a child, so... So, well, we'd better get cracking then. Exactly. But for me, I'm in my mid-20s. Yeah. And I got married when I was 21. Yeah. And my husband now, he's from India. Yeah. And we pretty much said yes to each other after 10 minutes of meeting with each other. Yeah, so it didn't bother you that he was from India or anything like that? No, he was, I don't know, we just had a connection straight away. It's like, you know, and we've been married for 4 years now. We're happily married. We had a few struggles. We finally got our house that we wanted. That's it. So it wasn't smooth sailing, but it's a matter of, like, you pulled together, right? Exactly. And so it's just about compromising, and that's what we do. So the girls nowadays don't compromise? Exactly. It's just girls nowadays, they're way too fussy. It gets on my nerves, and I think to myself, well, do what you want. I mean, I'm happy married, so it's your life at the end of the day. Thanks a lot. Thanks for your call. And it's a brilliant note to end the program on. Ajli sama enna siga te thank you very much. Jiss to thanu pata Friday immigration da program hoga. Tusi 7 ਤੋਂ 8 ਦੇ ਵਿਚਾਲੇ ਫੋਨ ਕਰ ਸਕਦੇ ਆ tomorrow I'm in Birmingham as Saturday ਮੈਂ ਲੈਸਟਰ ਵਿੱਚ ਆ ਤੇ ਜਿਨ੍ਹਾਂ ਨੇ ਆ ਕੇ ਮਿਲਣਾ ਮਿਲ ਸਕਦੇ ਆ ਫਰਾਈਡੇ ਗੱਲ ਕਰਾਂਗੇ ਅਸੀਂ ਇਮੀਗ੍ਰੇਸ਼ਨ ਬਾਰੇ ਮੇਨ ਥਿੰਗ ਅੱਜ ਦੀ ਸ਼ੋਅ ਦਾ ਨਿਚੋੜ ਮੈਂ 2 ਮਿੰਟਾਂ 'ਚ ਤੁਹਾਨੂੰ ਕੱਢ ਦਵਾਂ even less than 2 minutes because they're telling me I've got to go but ਉਹਦੇ ਵਿੱਚ ਇਹ ਆ ਕਿ ਮੁੰਡੇ ਕੁੜੀਆਂ you need to learn a compromise you're never going to find a doctor who looks like George Clooney sings like H. Dummy and you know dances like Michael Jackson and drives like Michael Schumacher and plays football like Ronaldinho. You're not going to get it all in one. There's a bit of compromise. Think about your parents as well. Think about the pressure you're putting on yourself as well as you get older and you don't get married. You know how our system works. When you get old and people stop knocking on the door, and unfortunately that's just the way it is. So think about your parents. ਮਾਪੇ ਤੁਸੀਂ ਵੀ ਇਹਨਾਂ ਨੂੰ ਸਮਝਾਓ ਕਿ ਅਰਲੀ ਵਿਆਹ ਕਰਨ ਦੇ ਫਾਇਦੇ ਕੀ ਆ ਕਿਉਂ 21 ਉਮਰ ਬੱਤੇ ਹੁੰਦੀ ਹੈ ਵਿਆਹ ਕਰਨ ਲਈ ਤੇ ਇੰਨੇ ਲੇਟ ਵਿਆਹ ਦੇ ਕੀ ਨੁਕਸਾਨ ਹੁੰਦੇ ਆ ਇਹਨਾਂ ਨੂੰ ਦੱਸੋ ਆਪਣੀਆਂ ਡਿਮਾਂਡਾਂ ਵੀ ਘਟਾਓ ਤਾਂ ਮੇਨ ਚੀਜ਼ ਹੈ ਕਿ ਇਹਨਾਂ ਨੂੰ ਵੀ ਦੱਸੋ ਕਿ ਇਹਨਾਂ ਦੀ ਡਿਮਾਂਡਾਂ ਵੀ ਘਟਾਓ ਤੁਸੀਂ ਇੱਕ ਦੂਜੇ ਦੀ ਡਿਮਾਂਡਾਂ ਘਟਾਓ ਤਾਂ ਇਹ ਸਿਸਟਮ ਗੱਡੀ ਲਾਈਨ ਤੇ ਆਉਣੀ ਆ ਬਾਹਲਾ ਵੀ ਜੇ ਕੁੜੀ ਤੂੰ ਆਪੇ ਹੀ ਕਰ ਲੈ ਜੋ ਕੁਝ ਕਰਨਾ ਜੇ ਇੰਨੀਆਂ ਮਰਜ਼ੀਆਂ ਕਰਨੀਆਂ ਤਾਂ ਅਗਲਿਆਂ ਨੇ ਤਾਂ ਫਿਰ ਕਰਨੀਆਂ ਹੀ ਕਰਨੀਆਂ ਐਂਡ boys and girls if you find someone and they're not 100% perfect, that is life. 99% of the world is married to people who aren't 100% perfect. It's all about compromise and making a go of it and getting on. Yeah, I'd love to get married to Bipasha Basu, but my wife won't let me. So there's the end of that one. No, the fact is, but everything superficial we look at, the beauty, the money, the wealth, the profession, sometimes if we wait for all of that, it doesn't come and we're going to miss the bus. And like I said, we're going to miss the train. We're just not going to get on it. And it's all about compromise. Life in the Asian community, marriage is about compromise. It's not a Bollywood moment.
Please don't wait for it. Those of you who got it, thank you very much and well done. But those of you who haven't, it might not come. You just got to think about that. And think about your parents. Sit down and talk with them. Open the lines of communication. You'll gain a lot from their experience. Trust me, a lot of the kids nowadays think they know more than what their parents do. And that's just not true. And that's just never going to be true. They've been through more than what we can. They've probably been through more in about 5 years than what we have in our whole life. So always sit down and chat to them. मैं ਤੁਹਾਨੂੰ मिलूंगा Friday. मैं मेरे वालों साਰਿਆਂ ਨੂੰ ਸਤਿ ਸ਼੍ਰੀ ਅਕਾਲ.